viewers, welcome back in our program. जी डॉक्टर साहब, हुण साडे दर्शकां दसो अज दा कोई सियासी मुद्दा। देखो असी अक्सर ये कोशिश करते हैं कि ਜਿਹੜੀਆਂ ਲਿਖਤਾਂ बेशक ਉਹ ਭਾਰਤ ਦੇ ਮੀਡੀਆ 'ਚ ਨੇ ਜਾਂ ਈਵਨ ਵੈਬ ਦੇ ਉੱਤੇ ਨੇ, ਜਿਹੜੀਆਂ ਕਰੰਟ ਸਰਕਾਰ ਦੀਆਂ ਨੀਤੀਆਂ ਨਾਲ ਸੰਬੰਧਿਤ ਨੇ, ਕਿਸੇ ਤਰੀਕੇ ਨਾਲ ਸਿੱਖਾਂ ਨੂੰ ਪ੍ਰਭਾਵਿਤ ਕਰਦੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੋ ਜਿਹਾ ਜਿਹੜੀਆਂ ਨੀਤੀਆਂ ਨੇ ਉਹ ਪ੍ਰਭਾਵ ਛੱਡਣਗੀਆਂ। ਸੋ ਸਾਡੀ ਨਿਗਾਹ 'ਚੋਂ ਇੱਕ ਵੈਬਸਾਈਟ scroll.in ਹੈ, ਕਾਫੀ ਅੱਛਾ ਵੈਬਸਾਈਟ ਹੈ, ਅਪਡੇਟ ਹੁੰਦਾ ਜੀ। ਉਹਦੇ 'ਚ ਇੱਕ ਆਰਟੀਕਲ ਮਿਸਟਰ ਸ਼ੋਏਬ ਡੈਨੀਅਲ ਦਾ ਪਬਲਿਸ਼ ਹੋਇਆ ਦੋ ਦਿਨ ਪਹਿਲਾਂ ਹੀ ਜੀ, ਔਰ ਉਸ ਦੇ ਵਿੱਚ ਉਸਦਾ ਉਹਨਾਂ ਨੇ ਕਿਵੇਂ ਅਜੇ 1 ਮਹੀਨਾ ਮੋਦੀ ਸਰਕਾਰ ਨੂੰ ਬਣਿਆ ਹੋਇਆ ਤੇ ਕਿਵੇਂ ਅੱਡ-ਅੱਡ ਮਹਿਕਮਿਆਂ ਦੇ ਵਿੱਚ ਉਹਨਾਂ ਨੇ ਕੀ ਕਾਰਵਾਈਆਂ ਸ਼ੁਰੂ ਕੀਤੀਆਂ। ਉਹਦੇ 'ਚ ਜਿਹੜਾ ਇੱਕ ਬੜਾ ਅਹਿਮ ਜਿਹੜਾ ਡਿਪਾਰਟਮੈਂਟ ਹੁੰਦਾ ਹੈ ਫੈਡਰਲ ਗਵਰਨਮੈਂਟ ਦਾ, ਜਿਹੜਾ ਕਿ ਹਿਸਟਰੀ ਸੈੱਟ ਕਰਦਾ ਜੀ ਸਕੂਲਾਂ ਕਾਲਜਾਂ ਯੂਨੀਵਰਸਿਟੀਜ਼ 'ਚ ਵੀ, ਔਰ ਵੈਸੇ ਵੀ ਕਿ ਹਿਸਟਰੀ ਗਾਈਡਲਾਈਨ ਕੀ ਹੈ, ਉਹਦਾ ਨਾਂ ਹੈ ਇੰਡੀਅਨ ਕੌਂਸਲ ਫਾਰ ਹਿਸਟੋਰੀਕਲ ਰਿਸਰਚ ਜੀ। ਇਹ ਉਹਨਾਂ ਦੀ ਮੇਨ ਬੋਡੀ ਹੈ ਔਰ ਉਹਨਾਂ ਨੇ ਉਸ ਇੰਡੀਅਨ ਕੌਂਸਲ ਫਾਰ ਹਿਸਟੋਰੀਕਲ ਰਿਸਰਚ ਦਾ ਜਿਹਨੂੰ ਇੰਚਾਰਜ ਲਾਇਆ ਹੈ ਉਹ ਯੈਲਾ ਪ੍ਰੈਡੈਸ ਸੁਦਰਸ਼ਨ ਰਾਓ, ਇਹ ਉਹਦਾ ਨਾਂ ਹੈ ਜੀ। ਔਰ ਇਸ ਆਰਟੀਕਲ ਦੇ ਵਿੱਚ ਜਿਹੜਾ ਕਿ ਸ਼ੋਏਬ ਡੈਨੀਅਲ ਨੇ ਲਿਖਿਆ ਹੈ, ਉਹਨੇ ਇਹ ਕਿਹਾ ਵੀ ਇਹ ਜਿਹੜਾ ਬੰਦਾ ਲਾਇਆ ਹੈ ਰਿਸਰਚ ਬੋਰਡ ਦਾ, ਇਹ RSS ਦਾ ਵਿਚਾਰਕ ਹੈ, ਆਈਡੀਆਲੋਗ ਹੈ, ਔਰ ਇਹ ਕੀ ਕਰੇਗਾ, ਕਿਹੜੇ 5 ਫੀਲਡ ਨੇ ਹਿਸਟਰੀ ਦੇ ਜਿਨ੍ਹਾਂ ਨੂੰ RSS ਬਦਲਣਾ ਚਾਹੁੰਦੀ ਹੈ ਔਰ ਉਹ ਇਹਦੀ ਪ੍ਰਾਇੋਰਟੀ ਲਿਸਟ ਤੇ ਨੇ ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਉਹ ਤਬਦੀਲ ਕਰਨਗੇ ਜੀ। ਸੋ ਇਸ ਆਰਟੀਕਲ ਦਾ ਹੈਡਲਾਈਨ ਹੈ 5 things ਹਿੰਦੂਤਵਾ ਹਿਸਟੋਰੀਅਨਸ ਆਰ obsessed with, 5 ਚੀਜ਼ਾਂ ਜਿਨ੍ਹਾਂ ਦਾ ਸ਼ਦਾ ਹੈ ਹਿੰਦੂਤਵੀਆਂ ਨੂੰ ਜੀ। The new head of the Indian Council for Historical Research wants to re-examine established notions about the country's history। ਹੁਣ ਕਿਹੜਾ ਇਤਿਹਾਸ ਉਹਨਾਂ ਨੇ ਕਿਵੇਂ ਬਦਲਣਾ ਹੈ, 5 ਚੀਜ਼ਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਇਹ RSS ਦੀ ਸਰਕਾਰ ਬਦਲੇਗੀ। ਉਹਦੇ 'ਚ ਇਹਨੇ ਪਹਿਲਾਂ ਇੰਟਰੋਡਕਟਰੀ ਪਾਰਟ ਦਿੱਤਾ ਹੈ, ਉਹਨੂੰ ਮੈਂ ਹਰ ਇੱਕ ਚੀਜ਼ ਦੀ ਮੈਂ ਪੰਜਾਬੀ ਨਹੀਂ ਕਰਾਂਗਾ ਮੈਂ, ਕਿਉਂਕਿ ਇਹ ਲੰਬਾ ਆਰਟੀਕਲ ਹੈ ਜੀ, ਸੋ ਅਸੀਂ ਇਹਨੂੰ ਸੀਮਤ ਸਮੇਂ ਦੇ ਵਿੱਚ ਕਰਨਾ ਚਾਹੁੰਦੇ ਜੀ। ਲਾਸਟ ਵੀਕ ਯੈਲਾ ਪ੍ਰੈਗਡਾ ਸੁਦਰਸ਼ਨ ਰਾਓ ਵਾਜ਼ ਅਪਾਇੰਟਡ ਹੈਡ ਆਫ ਦਾ ਇੰਡੀਅਨ ਕਾਉਂਸਲ ਆਫ ਹਿਸਟੋਰੀਕਲ ਰਿਸਰਚ। ਹੀ ਇਜ਼ ਆਲਸੋ ਪ੍ਰੈਜ਼ੀਡੈਂਟ ਆਫ ਦਾ ਸੰਘ ਪਰਿਵਾਰ ਐਫੀਲੀਏਟਡ ਭਾਰਤੀय ਇਤਿਹਾਸ ਸੰਕਲਨ ਸਮਿਤੀ, ਐਨ ਆਰਗੇਨਾਈਜੇਸ਼ਨ that seeks to write history from an Indian nationalist perspective from the beginning of Kali Yuga onwards। ਕਿ ਇਹ ਬੰਦਾ RSS ਦੀ ਜਿਸ ਸੰਸਥਾ ਦਾ ਨਾਮ ਲਿਆ ਉਹਦੇ ਨਾਲ ਵੀ ਸੰਬੰਧਿਤ ਹੈ ਤੇ ਇਹ ਕਲਯੁਗ ਤੋਂ ਲੈ ਕੇ, ਪਤਾ ਨਹੀਂ ਕਿਹੜਾ ਕਲਯੁਗ ਹੈ ਇਹਨਾਂ ਦਾ, ਉਸ ਤੋਂ ਲੈ ਕੇ ਹਿੰਦੂ ਨੁਕਤਾ ਨਿਗਾਹ ਤੋਂ ਜਾਂ ਜਿਹਨੂੰ ਨੈਸ਼ਨਲਿਜ਼ਮ ਕਹਿੰਦੇ ਨੇ ਉਸ ਨੂੰ ਇਤਿਹਾਸ ਨੂੰ ਦੁਬਾਰਾ ਲਿਖਣਾ ਚਾਹੁੰਦਾ ਜੀ। Rao though goes further back than the Kali Yuga. One of his current projects involves fixing a definitive date to the ਮਹਾਭਾਰਤਾ ਵਾਰ, ਕਿ ਇਹ ਕਲਯੁਗ ਤੱਕ ਇਹਨਾਂ ਨੇ ਨਹੀਂ ਰੁਕਣਾ, ਇਹ ਉਸ ਤੋਂ ਵੀ ਪਹਿਲਾਂ ਮਹਾਭਾਰਤ ਦੀ ਜਦੋਂ ਜੰਗ ਹੋਈ ਉਹ ਕਿਹੜੇ ਸਨ ਜਾਂ ਕਿਹੜੇ ਸਾਲ ਸੀ ਉਹਦੇ ਬਾਰੇ ਵੀ ਲਿਖਣਾ ਚਾਹੁੰਦਾ ਹੈ। ਹਿਜ਼ ਅਦਰ ਇੰਟਰਸਟ ਇਨਕਲੂਡ ਵੈਦਿਕ ਲਿਟਰੇਚਰ, ਭਾਰਤੀ ਸੰਸਕ੍ਰਿਤੀ ਐਂਡ ਇੰਡੀਅਨ ਮਾਈਥੋਲੋਜੀ। ਗਿਵਨ ਹਿਜ਼ ਲਿਟਰਲਿਸਟ ਇੰਟਰਪ੍ਰੀਟੇਸ਼ਨ ਆਫ ਦਾ ਮਹਾਭਾਰਤ ਇਜ਼ ਐਨ ਇੰਟਰਸਟਿੰਗ ਚੋਇਸ। ਉਹਨੇ ਕਿਹਾ ਜੀ ਇਸ ਤੋਂ ਇਲਾਵਾ ਜਿਹੜੇ ਇਸ ਜਿਹਨੂੰ ਅਪਾਇੰਟ ਕੀਤਾ ਉਹਦੇ ਜਿਹੜੇ ਸ਼ੌਕ ਨੇ, ਉਹਦੇ 'ਚ ਵੈਦਿਕ ਯੁੱਗ ਦਾ ਇਤਿਹਾਸ, ਭਾਰਤੀ ਸੰਸਕ੍ਰਿਤੀ ਕੀ ਹੈ, ਔਰ ਖਾਸ ਤੌਰ 'ਤੇ ਉਹ ਮਹਾਭਾਰਤ ਦੀ ਇੰਟਰਪ੍ਰੀਟੇਸ਼ਨ ਗਰਾਊਂਡ ਲੈਵਲ 'ਤੇ ਇਤਿਹਾਸ ਬਣਾ ਕੇ ਕਰਨਾ ਚਾਹੁੰਦਾ ਹੈ ਜੀ। ਦਿਸ ਵਾਜ਼ ਇਨਐਵਿਟੇਬਲ, ਉਹਨੇ ਕਿਹਾ ਇਵੇਂ ਹੋਣਾ ਹੀ ਸੀ। ਪੋਲੀਟਿਕਸ ਹੈਜ਼ ਆਲਵੇਜ਼ ਯੂਜ਼ਡ ਹਿਸਟਰੀ ਐਜ਼ ਏ ਟੂਲ ਐਂਡ ਏਜੰਟ। ਸਿਆਸੀ ਲੋਕਾਂ ਨੇ ਹਮੇਸ਼ਾ ਇਤਿਹਾਸ ਨੂੰ ਇੱਕ ਹਥਿਆਰ ਦੇ ਤੌਰ 'ਤੇ, ਏਜੰਟ ਦੇ ਤੌਰ 'ਤੇ ਵਰਤਿਆ ਜੀ। The move is reminiscent of the appointment of Murli Manohar Joshi as Human Resources Development Minister in Vajpayee's Janata Party government। ਕਿ ਜਿਵੇਂ ਮੁਰਲੀ ਮਨੋਹਰ ਜੋਸ਼ੀ ਨੂੰ ਵਾਜਪਾਈ ਦੀ ਜਨਤਾ ਗਵਰਨਮੈਂਟ ਵੇਲੇ ਜਿਹੜਾ ਰਿਸੋਰਸ ਮਿਨਿਸਟਰ ਬਣਾਇਆ ਗਿਆ ਸੀ, ਰਿਸੋਰਸ ਐਂਡ ਡਿਵੈਲਪਮੈਂਟ, ਹਿਊਮਨ ਰਿਸੋਰਸ ਡਿਵੈਲਪਮੈਂਟ ਜੀ, ਉਸ ਤੋਂ ਹੀ ਇਹ ਗੱਲ ਸਾਬਤ ਹੁੰਦੀ ਹੈ। ਜੋਸ਼ੀ ਮੇਡ ਏ ਨੰਬਰ ਆਫ ਅਪਾਇੰਟਮੈਂਟਸ in crucial academic positions that were criticized by academic historians at the time as attempts to saffronize the curriculum and position Hindu scriptural dicta as academic thought। ਉਹਨਾਂ ਨੇ ਕਿਹਾ ਜੀ ਮੁਰਲੀ ਮਨੋਹਰ ਜੋਸ਼ੀ ਨੇ ਬਹੁਤ ਸਾਰੇ ਹਿੰਦੂ ਤਵੀਆਂ ਨੂੰ ਉਹਨਾਂ ਪੋਜੀਸ਼ਨਾਂ ਤੇ ਲਾਇਆ ਸੀ ਜਿਹੜੀਆਂ ਉਹ ਡਿਜ਼ਰਵ ਨਹੀਂ ਸੀ ਕਰਦੇ। ਇਹਦੀ ਆਲੋਚਨਾ ਵੀ ਹੋਈ ਸੀ,
पर उन्हें सारे पासे जिहड़ा वो भगवाकरण कीता जी yet the contest between these narratives of Indian history is not new ये कोई नवी गल नहीं है जिहड़ी तब्दीली हो रही है उन्होंने कहा कि जी 5 ऐसे नुकते ने जिन्हां नूं कि हिंदू जिहड़े हुण इतिहासकार अगे आणगे वो दोबारा लिखना चाहणगे जी हुण उन्हें पहला नुकता क्या है कि भी किहड़ी हिस्टरी वो बदलना चाहते हैं 5 नुकता निगाह तो द मिडीएवल पीरीयड एज इंडियाज डार्क एजिस हुण मिडीएवल पीरीयड ये है मध्य भारती काल जदों कि मुसलमान हमलावर होए उन्होंने दिल्ली दे विच राज स्थापित किया और उन्हों दे राज दे विच बेशक जुल्म या दूसरिया गल्लां भी ने पर बहुत कुछ क्रिएटिव भी होया पर ये उन्होंने जिहड़े ने जुल्म दी एज ही साबित करना चाहते हैं और उन्होंने गैर साबित करना चाहते हैं द मिडीएवल पीरियड saw a succession of Muslim rulers establish empires especially in North India. When Prime Minister Narendra Modi mentioned India's slave mentality of 1200 years in the Lok Sabha, he was asserting that it was not only during the 200 years of British dominion that Indians were enslaved, but in the preceding 1000 years of Muslim rule as well. The 1000 year number is incorrect in any case. Muslim monarchs of various dynasties controlled Delhi for about 600 years and even less in other parts of the subcontinent. उन्हें मोदी की स्टेटमेंट का हवाला दिता है कि जी उन्हें भी पार्लीमेंट किया है कि जिहड़े भारतीयों दे विच गुलाम मनोबिरती है ये 1200 साल की गुलामी चों निकली है उन्हें कहा इहदे 200 साल जिहड़ा है ये अंग्रेज़ों की गुलामी है ते 1000 साल मुसलमानों की पर उन्हें इन्हें कहा राइटर ने कि जी ये 1000 साल ठीक नहीं है क्योंकि वो तो 600 साल ही रहे ने पर मेरा ख्याल है भी जो जे कैलकुलेशन जिहड़ी है महमूद गजनवी के अटैक तो होए या उस तो भी पहला मुहम्मद बिन कासम तो होए तो फिर ये फिगर जिहड़ी है 1000 ना सी 800 साल बन जाती है 200 साल अंग्रेजी राज है 1000 साल की गुलामी ये बन जाती है इंडियन हिस्ट्रियोग्राफी डजंट कंसिडर द मिडीएवल पीरियड फॉरेन रूल प्राइमरीली because the Muslim kings engaged with Indian culture meaningfully as they ruled and were not economically extractionary like the British colonialists. कि भी ਜਿਹੜੇ ਦੂਸਰੇ ਹਿਸਟੋਰੀਓਗ੍ਰਾਫੀ ਵਾਲੇ ਨੇ ਉਹ ਮੁਸਲਮਾਨਾਂ ਦੇ ਰਾਜ ਨੂੰ ਉਸਤ ਕਿਸਮ ਨਾਲ ਨਹੀਂ ਮੰਨਦੇ ਜਿਵੇਂ ਕਿ ਉਹ ਅੰਗਰੇਜ਼ਾਂ ਦੇ ਬਸਤੀਵਾਦ ਨੂੰ ਮੰਨਦੇ ਨੇ ਕਿਉਂਕਿ ਆਰਥਿਕ ਤੌਰ ਤੇ ਜੋ ਉਹਨਾਂ ਨੇ ਇਕੱਠਾ ਕੀਤਾ ਉੱਥੇ ਹੀ ਲਾਇਆ ਅੰਗਰੇਜ਼ਾਂ ਦੀ ਤਰ੍ਹਾਂ ਬਾਹਰ ਨਹੀਂ ਲੈ ਕੇ ਗਏ ਜੀ ਹਿਸਟੋਰੀਅਨਸ ਐਸੋਸੀਏਟਡ ਵਿਦ ਦ ਰਾਸ਼ਟਰੀ ਸਵੈਮ ਸੇਵਕ ਸੰਘ ਹੈਵ ਲੌਂਗ ਸੌਟ ਟੂ ਚੈਲੰਜ ਦਿਸ पेंटिंग द ईयर्स ऑफ मुस्लिम रूल एज फॉरन कि ਜਿਹੜੇ RSS ਦੇ ਇਤਿਹਾਸਕਾਰ ਨੇ ਉਹ ਲੰਬੇ ਸਮੇਂ ਤੋਂ ਇਹ ਕਹਿੰਦੇ ਨੇ ਕਿ ਮੁਸਲਮਾਨਾਂ ਦੇ ਰਾਜ ਨੂੰ ਵਿਦੇਸ਼ੀ ਰਾਜ ਹੀ ਗਰਦਾਨਿਆ ਜਾਏ ਔਰ ਉਹਨੂੰ ਇੱਕ ਕਾਲੇ ਯੁੱਗ ਦੇ ਤੌਰ ਤੇ ਪ੍ਰੈਜ਼ੈਂਟ ਕੀਤਾ ਜਾਏ In January, Hindutva adherents on Twitter created a furor over Tipu Sultan being featured on Karnataka's Republic Day float. A number of Indian historians have championed Sultan as one of the few kings who refused to submit to England's military advantage. उन्हें टीपू सुल्तान की उदाहरण दी है कि करनाटका के रिपब्लिक डे के उत्ते जो वह फ्लोट लाया तो ट्विटर के उत्ते हिंदूत्वियां ने ये बड़ा प्रोटेस्ट किया जो कि हकीकत यह है कि टीपू सुल्तान जिहड़ा वो सांझ का बादशाह सी और वो इंग्लैंड की जिहड़ी मिलिटरी एडवांसमेंट है उसके खिलाफ लड़िया एन एक्सट्रीम वर्जन ऑफ द एफर्ट्स टू डीलेजिटिमाइज रूलर्स ऑफ दिस एज इज फाउंड इन द वर्क्स ऑफ हिस्टोरियन P.N. Oak. Oak claims that Taj Mahal was once a Shiva temple named Tejo Mahalya that the Mughals simply took over, changing the name slightly. उन्हें कहा जी कि एक हिस्टोरीयन इन्हां दा हैगा P.N. Oak वो तो इत्थों तक जांदा है कि ताज महल जिहड़ा ये हिंदुआं ने बनाया सी ये मंदिर सी तेजो महल है और इनू मुसलमानां ने मुगलों ने लैके उसदा नाम बदल के ताज महल रखता है सो ये उन्हें पहली उदाहरण दी है भी जिहड़े इदां दे इन्हां दे फेथ इन्हां ने अपना हिंदूत्व का लोगों च भरिया इवें ही ये हिस्टरी भी बदलणगे जी ये तो उन्होंने कहा जी कि मुसलमान राज नूं डार्क एज बनाओ दूजा उन्हें कहा गोल्डन हिंदू एज हुण एक उस इतिहास नूं लिखणगे कि जी ये हिंदूत्व की गोल्डन एज सी लुकिंग पास्ट द मैनी एडवांसिस इंडिया मेड इन द मिडीएवल पीरियड हिंदूत्व हिस्टोरियंस ऑफन लुक टू द एंशिएंट इंडिया फॉर ए सेंस ऑफ हिस्टोरिकल सस्टेनेंस आयरॉनिकली The preferred morality of the RSS is modeled more on 19th century European sensibilities than the mores prevalent in ancient India. Historians such as D.N. Cha, who have showed that some people in ancient India ate beef, are therefore attacked. उन्हें कहा जी कि ये हुण उस टाइम नूं गोल्डन पीरीयड कहणगे जिहड़ा हिंदूत्व की पहली सभ्यता सी हालांकि उन्हें कहा कि D.N. Cha वर्गे इतिहासकार भी ने जिहड़े साबित करते हैं कि उस जमाने च हिंदू गां मास खांदे सी पर ये उन्होंने अटैक करते हैं इदां दे हिस्टोरीयंस नूं
ਸੋ ਇਹ ਉਹਨੇ ਕਿਹਾ ਕਿ ਜੀ ਇਹ ਹੁਣ ਜਿਹੜੀ ਪਾਸਟ ਦੀ ਹਿੰਦੂ ਏਜ ਹੈ ਉਹਨੂੰ ਗੋਲਡਨ ਸੁਨਹਿਰੀ ਯੁੱਗ ਸਾਬਤ ਕਰਨਗੇ ਜੀ। ਤੀਸਰਾ, scholarship around Hinduism. Religious history in itself is a useful field given how society is shaped by faith. कि faith ਧਰਮ ਕਿਵੇਂ society ਨੂੰ ਬਦਲਦਾ ਇੱਕ ਅੱਛਾ ਵਿਸ਼ਾ ਹੈ। Archaeologists like B.B. Lal and S.R. Rao have even sought to determine the truth of events related in the Mahabharata through their research. ਕਿ ਹੁਣ ਮਹਾਭਾਰਤ ਭਾਵੇਂ ਇੱਕ ਨਾਟਕ ਹੈ ਪਰ ਇਹ ਜਿਹੜੇ ਹਿੰਦੂਤਵਾਦ ਦੇ ਹਿਸਟੋਰੀਅਨ ਨੇ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਵੀ ਇਹ ਵਾਕਿਆ ਹੀ ਹੋਇਆ ਹੈ। ਇਸ ਲਈ ਉਹ ਥਾਵਾਂ ਲੱਭ ਕੇ ਉਹਨਾਂ ਨੂੰ ਇਸ ਖਾਤੇ 'ਚ ਪਾ ਰਹੇ ਨੇ ਕਿ ਇਹ ਮਹਾਭਾਰਤ ਯੁੱਗ ਦੀਆਂ ਥਾਵਾਂ ਸੀ। ਉਹਨੇ ਉਹਨਾਂ ਦੋਨਾਂ ਇਤਿਹਾਸਕਾਰਾਂ ਦਾ ਨਾਂ ਦਿੱਤਾ ਹੈ ਜੀ। Unfortunately, much of this work has been literalist in approach, reminiscent of the biblical archaeology movement. ਕਿ ਜਿਵੇਂ ਬਾਈਬਲ ਦੇ ਥੱਲੇ ਇੱਕ ਮੂਵਮੈਂਟ ਚੱਲੀ ਸੀ ਜੀ ਲੱਭੋ ਕਿਹੜੀਆਂ ਥਾਵਾਂ ਨੇ, ਇਵੇਂ ਹੀ ਮਹਾਭਾਰਤ ਇੱਕ ਜਿਹੜਾ ਲਿਟਰਰੀ ਵਰਕ ਹੈ, ਸਾਹਿਤਕ ਵਰਕ ਹੈ। This perception is reinforced by the treatment that Wendy Doniger's work on Hinduism has received. ਅੱਗੋਂ ਉਹਨਾਂ ਨੇ ਕਿਹਾ ਕਿ ਕਿਵੇਂ ਇੱਕ ਵੈਂਡੀ ਡੈਨੀਗਰ ਨੇ ਜਦੋਂ ਆਪਣਾ ਹਿੰਦੂਇਜ਼ਮ ਤੇ ਕੰਮ ਲਿਖਿਆ ਉਹ ਸਾਹਮਣੇ ਆਇਆ ਤਾਂ RSS ਨੇ ਕਿਵੇਂ ਪਬਲਿਸ਼ਰ ਨੂੰ ਧਮਕੀਆਂ ਦੇ ਕੇ ਉਸ ਕੰਮ ਨੂੰ ਬਾਹਰ ਨਹੀਂ ਆਉਣ ਦਿੱਤਾ। ਸੋ ਉਹਨੇ ਕਿਹਾ ਕਿ ਜੀ ਤੀਸਰਾ ਪੁਆਇੰਟ ਜਿਹੜਾ ਹੈ ਹੁਣ ਹਿੰਦੂਇਜ਼ਮ ਦੇ ਆਲੇ ਦੁਆਲੇ ਸਕਾਲਰਸ਼ਿਪ ਘੁੰਮੇਗੀ, ਜਿਹੜੀ ਨਹੀਂ ਵੀ ਐਗਜ਼ਿਸਟ ਕਰਦੇ ਉਹਨੂੰ ਵੀ ਪ੍ਰੂਵ ਕਰਨਗੇ ਕਿ ਜੀ ਇਹ ਸਾਡੇ ਮਹਾਭਾਰਤ ਯੁੱਗ 'ਚ ਹੈ, ਇਹ ਸਾਡੇ ਸਵਰਨ ਯੁੱਗ 'ਚ ਹੈ ਜੀ। ਚੌਥਾ, ਆਊਟ ਆਫ ਇੰਡੀਆ ਥਿਊਰੀ। ਹੁਣ ਇੱਕ ਥਿਊਰੀ ਹੈ ਕਿ ਜਿਹੜੇ ਆਰੀਅਨ ਨੇ, ਕਿਉਂਕਿ ਆਪਣੇ ਆਪ ਨੂੰ ਆਰੀਆ ਕਹਿੰਦੇ ਨੇ, ਵੀ ਇਹ ਬਾਹਰੋਂ ਆਏ ਸੀ। ਜਿਹੜੇ ਮੂਲ ਨਿਵਾਸੀ ਨੇ ਭਾਰਤ ਦੇ ਉਹ ਤਾਂ ਡਰਾਵਿਡਨ ਨੇ, ਦਰਾਵੜ ਜਿਹੜੇ ਇੰਡਸ ਵੈਲੀ ਸਿਵਲਾਈਜੇਸ਼ਨ ਸੀ ਅੱਜ ਤਮਿਲਨਾਡ, ਕਰਨਾਟਕਾ, ਆਂਧਰਾ, ਕੇਰਲਾ 'ਚ ਨੇ। ਉਹਨੇ ਕਿਹਾ ਜੀ ਇਸ ਥਿਊਰੀ ਨੂੰ ਵੀ ਇਹ ਬਦਲਣਗੇ RSS ਵਾਲੇ। ਹਿੰਦੂਤਵਾ ਹਿਸਟੋਰੀਅਨ such as the Belgian Indologist Koynard Elst explain the linguist links between India and Europe through a theory in which Europeans are the modern descendants of people who migrated out of India, spreading their language in the process. ਹੁਣ ਇਹ ਹਿੰਦੂ ਸਾਬਤ ਕਰਨਗੇ ਹਿੰਦੂਤਵੀ ਕਿ ਆਰੀਆ ਬਾਹਰੋਂ ਨਹੀਂ ਸੀ ਆਏ, ਜਿਹੜੇ ਯੂਰਪ 'ਚ ਬੈਠੇ ਗੋਰੇ ਨੇ ਇਹ ਸਾਡੇ ਬਜ਼ੁਰਗਾਂ ਦੀ ਔਲਾਦ ਨੇ ਕਿ ਇੰਡੀਆ 'ਚੋਂ ਉੱਥੇ ਗਏ ਸੀ। ਸਾਰੀ ਆਰੀਆ ਥਿਊਰੀ ਨੂੰ ਤੁਸੀਂ ਤਹਿਸ ਨਹਿਸ ਕਰੋ। This is crucial given how Hinduism is defined as completely indigenous to India by the RSS. ਕਿਉਂਕਿ RSS ਵਾਲੇ ਮੁਸਲਮਾਨਾਂ ਈਸਾਈਆਂ ਨੂੰ ਤਾਂ ਬਾਹਰਲੇ ਕਹਿੰਦੇ ਨੇ ਜੀ ਬਾਹਰੋਂ ਆਏ ਨੇ, ਇਸ ਲਈ ਐਕਸੈਪਟੇਬਲ ਨਹੀਂ ਹੈ। ਪਰ ਪ੍ਰੂਫ ਇਹ ਹੁੰਦਾ ਵੀ ਤੁਸੀਂ ਵੀ ਬਾਹਰੋਂ ਆਏ ਹੋ, ਆਰੀਆ ਹੋ, ਤੁਸੀਂ ਵੀ ਮੂਲ ਨਿਵਾਸੀ ਨਹੀਂ। ਹੁਣ ਇਸ ਗੱਲ ਨੂੰ ਗਲਤ ਸਾਬਤ ਕਰਨ ਲਈ ਇਹ ਸਾਬਤ ਕਰਨਗੇ ਵੀ ਅਸੀਂ ਮੂਲ ਨਿਵਾਸੀ ਹਾਂ, ਜਿਹੜੇ ਯੂਰਪ ਦੇ ਗੋਰੇ ਨੇ ਉਹ ਸਾਡੇ ਇੱਥੋਂ ਗਏ ਨੇ, ਅਸੀਂ ਜਿਹੜੇ ਆ ਮੂਲ ਨਿਵਾਸੀ। ਔਰ ਪੰਜਵੀਂ ਗੱਲ ਉਹਨੇ ਕਹੀ ਹੈ ਰੀਇੰਟਰਪ੍ਰੇਟਿੰਗ ਦਾ ਫਰੀडम ਮੂਵਮੈਂਟ। ਜਿਹੜੀ ਆਜ਼ਾਦੀ ਦੀ ਲਹਿਰ ਹੈ ਅੰਗਰੇਜ਼ਾਂ ਤੋਂ, ਉਹਦੀ ਨਵੀਂ ਪਰਿਭਾਸ਼ਾ ਦੇਣਗੇ। Though each period of Indian history has become a source of contest, the freedom movement is possibly the most politicized segment of Indian history. Congress has its own band of historians who have interpreted the period as per its needs. Surprisingly, the BJP agenda here is the least contentious and comprises what are basically petty turf wars involving individuals. When the BJP was last in power, bitter squabbles arose over whether Hindutva ideologue Veer Savarkar's picture should go up in parliament or not. Nehru, a fond target of the Hindutva right, will probably come under more attack, and his more conservative contemporary Vallabhbhai Patel will be championed. ਉਹਨੇ ਕਿਹਾ ਜੀ ਹੁਣ ਇਹ ਹਿਸਟਰੀ ਵੀ ਨਵੀਂ ਲਿਖਣਗੇ। ਆਈਡੀਅਲੋਗ ਜਿਹੜਾ ਹੈ ਉਹ ਟੈਗੋਰ ਜਾਂ ਕੋਈ ਹੋਰ ਨਹੀਂ ਹੋਏਗਾ, ਉਹ ਵੀਰ ਸਾਵਰਕਰ ਹੋਏਗਾ, ਜਿਹਦੀ ਵਾਜਪਾਈ ਸਰਕਾਰ ਦੇ ਵੇਲੇ ਪਹਿਲਾਂ ਹੀ ਜਦੋਂ ਫੋਟੋ ਪਾਰਲੀਮੈਂਟ ਦੇ ਵਿੱਚ ਲਾਈ ਤੇ ਇੱਕ ਝਗੜੇ ਦਾ ਵਿਸ਼ਾ ਸੀ। ਤੇ ਹੁਣ ਇਹ ਨਹਿਰੂ ਨੂੰ ਅੱਗੋਂ ਅਟੈਕ ਕਰਨਗੇ ਕਿਉਂਕਿ ਨਹਿਰੂ ਤੇ ਅਟੈਕ ਇਹਨਾਂ ਦਾ ਮਨਭਾਉਣ ਦਾ ਸ਼ੌਕ ਹੈ। ਔਰ ਇਹ ਪਟੇਲ ਨੂੰ ਜਿਹੜਾ ਰੀਅਲ ਹਿੰਦੂਤਵਾ ਦਾ ਇੱਕ ਆਈਕਨ ਬਣਾ ਕੇ ਪੇਸ਼ ਕਰਨਗੇ। ਸੋ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀਆਂ ਨੇ RSS ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਉਹਨਾਂ ਦੇ ਰੁਝੇਵੇਂ ਨੇ ਜਾਂ ਇਸ ਦੇ ਉੱਤੇ ਉਹਨਾਂ ਨੇ ਕੰਮ ਕਰਨਾ। ਮੋਰ ਓਵਰ ਮੋਸਟ ਆਫ ਦਾ ਪ੍ਰਾਇਮਰੀ ਰਿਸਰਚ ਇਜ਼ ਨਾਓ ਡਨ ਆਊਟਸਾਈਡ। ਉਹਨੇ ਅੱਗੋਂ ਗੱਲ ਕੀਤੀ ਹੈ ਵੀ ਇਹ ਜਿਹੜੀ ਇੰਡੀਅਨ ਕਾਉਂਸਲ ਫਾਰ ਹਿਸਟੋਰੀਕਲ ਰਿਸਰਚ ਹੈ ਇਹ ਹੁਣ ਇਤਿਹਾਸ ਨੂੰ ਪੁੱਠਾ ਗੇੜਾ ਦੇਗੀ, ਜਿਹੜੀ ਉਹਨਾਂ ਦੇ ਹੱਕ 'ਚ ਲੌਂਗ ਟਰਮ ਨਹੀਂ ਹੈ, ਪਰ ਅਸਲੀ ਜਿਹੜੀ ਰਿਸਰਚ ਆ ਉਹ ਬਾਹਰ ਹੀ ਹੋਏਗੀ। ਸੋ ਇਹ 1 ਮਹੀਨੇ ਦੇ ਵਿੱਚ RSS ਨੇ ਕਿਵੇਂ ਆਪਣੇ ਟੈਂਟੈਕਲਸ ਫਲਾਏ ਨੇ ਔਰ ਕਿਵੇਂ ਹੁਣ ਇਸ ਸਾਰੇ 'ਚ ਕਿਤੇ ਸਿੱਖ ਐਗਜ਼ਿਸਟ ਨਹੀਂ ਕਰਦੇ। ਉਹ ਤੋਂ ਅੰਦਾਜ਼ਾ ਲਾ ਲਓ ਕਿ RSS ਜੇ ਮੁਸਲਮਾਨਾਂ ਨੂੰ ਬਾਹਰਲੇ ਕੱਢੇਗਾ, ਈਸਾਈ ਤਾਂ ਪਹਿਲਾਂ ਹੀ ਬਾਹਰਲੇ ਕੱਢੇ ਹੋਏ ਨੇ, ਤੇ ਸਿੱਖਾਂ ਨੂੰ ਵੀ ਉਹ ਹਿੰਦੂਤਵਾ ਦੀ ਉਸ ਡੈਥ ਕਿਸ ਦੇ ਨਾਲ ਮਾਰੇਗਾ, ਜਿਸ ਦਾ ਮਤਲਬ ਹੈ ਕਿ ਜੀ ਇਹ ਤਾਂ ਅੰਗਰੇਜ਼ਾਂ ਨੇ ਇਹਨਾਂ ਨੂੰ ਅੱਡ ਧਰਮ ਬਣਾਇਆ। ਇਹ ਤਾਂ ਹਿੰਦੂਤਵਾ ਇੱਕ ਸਮੁੰਦਰ ਹੈ ਤੇ ਸਿੱਖ ਵੀ ਉਹਦੇ 'ਚ ਇੱਕ ਲਹਿਰ ਨੇ। ਤੇ ਗੁਰੂ ਗੋਬਿੰਦ ਸਿੰਘ ਸਭ ਤੋਂ ਵੱਡੇ ਹਿੰਦੂ ਧਰਮ ਦੇ ਜਿਹੜੇ ਨੇ ਉਹ
ਸੁਧਾਰਕ ਸੀ ਔਰ ਉਹ ਇਸ ਕਿਸਮ ਦਾ ਲਿਟਰੇਚਰ ਕੱਢ ਕੇ ਲਿਆਣਗੇ ਜਿਹੜਾ ਕਿ ਕੋਈ ਦੇਵੀ ਪੂਜਾ ਹੈ, ਕੋਈ ਦੂਜਾ ਹੈ, ਜਿਹਦੇ ਨਾਲ ਇਹ ਜਿਹੜੀ ਸਾਰੇ ਸਿੱਖਾਂ ਨੂੰ ਸੰਵਿਧਾਨਕ ਤੌਰ ਤੇ ਤਾਂ ਪਹਿਲਾਂ ਹੀ ਬਣਾ ਦਿੱਤਾ ਹੋਇਆ ਉਹਨਾਂ ਨੇ 67 ਸਾਲ ਪਹਿਲਾਂ, ਲੇਕਿਨ ਹੁਣ ਇਤਿਹਾਸਕ ਤੌਰ ਦੇ ਉੱਤੇ ਵੀ ਇਹ ਜਿਹੜੀ ਹਿਸਟੋਰੀਕਲ ਰਿਸਰਚ ਇੰਡੀਅਨ ਕਾਉਂਸਲ ਹੈ ਇਹ ਅਗਲਾ ਬੇੜਾ ਗਰਕ ਕਰੇਗੀ। ਸੋ ਇਹ ਆਫ ਇੰਟਰਸਟ ਹੈ ਕਿ ਕਿਵੇਂ ਜਿਹੜਾ ਇਹ ਚੇਂਜ ਆਉਣ ਵਾਲੇ ਦਿਨਾਂ 'ਚ ਹੋਣ ਜਾ ਰਹੀ। ਜੀ ਡਾਕਟਰ ਸਾਹਿਬ, ਹੁਣ ਅਸੀਂ ਸ਼ੁਰੂ ਕਰਨੇ ਆਪਣੇ ਦਰਸ਼ਕਾਂ ਵੱਲੋਂ ਆਈਆਂ ਈਮੇਲਸ ਨੂੰ। ਇਸ ਤੋਂ ਪਹਿਲਾਂ ਡਾਕਟਰ ਸਾਹਿਬ ਬ੍ਰੇਕ ਲੈ ਲਈਏ, ਇਸ਼ਾਰਾ ਹੋ ਗਿਆ ਬ੍ਰੇਕ ਤੇ ਜਾਣ ਦਾ। ਵਿਊਅਰਸ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਕਮਰਸ਼ੀਅਲ ਬ੍ਰੇਕ ਤੋਂ ਬਾਅਦ।